ਔਰਤ ਨੇ ਦੁਕਾਨਦਾਰ ਨੂੰ ਘਰ ਬੁਲਾ ਕੇ ਕੀਤਾ ਬਲੈਕਮੇਲ। 25,000 ਦੇ ਕੱਪੜੇ ਖਰੀਦ ਕੇ ਦੇ ਗਈ 5,000 ਰੁਪਏ। ਬਾਕੀ ਪੈਸੇ ਲੈਣ ਗਏ ਦੁਕਾਨਦਾਰ ਦੇ ਆਪਣੇ ਘਰ ਉਤਾਰ ਲਏ ਕੱਪੜੇ। ਨੰਗਾ ਕਰਕੇ ਦੁਕਾਨਦਾਰ ਦੀਆਂ ਖਿੱਚੀਆਂ ਕਈ ਫੋਟੋਆਂ। ਇੰਟਰਨੈਟ ਤੇ ਪਾਉਣ ਦਾ ਕਹਿ ਕੇ ਮੰਗੇ 2,00,000 ਰੁਪਏ। ਦੱਸਦੀ ਹੈ ਕਿ ਇੱਕ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਔਰਤ ਨੇ ਪਹਿਲਾਂ ਤਾਂ ਇੱਕ ਦੁਕਾਨ ਦੇ ਵਿੱਚ ਜਾ ਕੇ 25,000 ਰੁਪਏ ਦੀ ਸ਼ੋਪਿੰਗ ਕੀਤੀ ਅਤੇ ਜਦੋਂ ਉਹ ਪੈਸੇ ਦੇਣ ਲੱਗੀ ਤਾਂ ਉਸਦੇ ਵਿੱਚ ਸਿਰਫ ਉਸਨੇ 5,000 ਰੁਪਏ ਦਿੱਤੇ, ਜਦਕਿ 20,000 ਰੁਪਏ ਦੇਣ ਦੇ ਲਈ ਔਰਤ ਨੇ ਦੁਕਾਨਦਾਰ ਨੂੰ ਹਵਾਲਾ ਦਿੱਤਾ ਕਿ ਉਸਦੀ ਤਬੀਅਤ ਖਰਾਬ ਹੈ, ਬਾਕੀ ਦੇ ਪੈਸੇ ਉਹ ਉਸਦੇ ਘਰੋਂ ਆ ਕੇ ਲੈ ਲਵੇ। ਤਾਂ ਦੱਸਦੀਏ ਕਿ ਜਿਵੇਂ ਹੀ ਦੁਕਾਨਦਾਰ ਉਸਦੇ ਘਰ ਪੈਸੇ ਲੈਣ ਦੇ ਲਈ ਪਹੁੰਚਿਆ ਤਾਂ ਔਰਤ ਨੇ ਆਪਣੇ ਪਤੀ ਦੇ ਨਾਲ ਅਤੇ ਪਤੀ ਦੇ ਹੋਰ ਦੋਸਤਾਂ ਦੇ ਨਾਲ ਮਿਲ ਕੇ ਦੁਕਾਨਦਾਰ ਦੇ ਆਪਣੇ ਘਰ ਪਹੁੰਚਣ ਤੇ ਕੱਪੜੇ ਖੁਲਵਾ ਲਏ ਅਤੇ ਉਸਦੀਆਂ ਕਈ ਅਸ਼ਲੀਲ ਫੋਟੋਆਂ ਖਿੱਚੀਆਂ, ਜਿਸ ਤੋਂ ਬਾਅਦ ਉਹ ਦੁਕਾਨਦਾਰ ਨੂੰ ਬਲੈਕਮੇਲ ਕਰਨ ਲੱਗੇ। 2,00,000 ਰੁਪਏ ਦੀ ਡਿਮਾਂਡ ਰੱਖੀ, ਜੇਕਰ ਨਹੀਂ ਦਿੱਤੀ ਤਾਂ ਇਹ ਫੋਟੋਆਂ ਇੰਟਰਨੈਟ ਦੇ ਉੱਤੇ ਅਪਲੋਡ ਕਰ ਦਿੱਤੀਆਂ ਜਾਣਗੀਆਂ। ਤਾਂ ਜਿਸ ਤੋਂ ਦੁਖੀ ਹੋਏ ਦੁਕਾਨਦਾਰ ਨੇ ਪਹਿਲਾਂ ਤਾਂ 10,000 ਰੁਪਏ ਉਹਨਾਂ ਨੂੰ ਦੇ ਦਿੱਤੇ, ਜਿਸ ਤੋਂ ਬਾਅਦ ਉਸਨੇ ਦੁਖੀ ਹੋ ਕੇ ਪੁਲਿਸ ਨੂੰ ਇਸ ਸਭ ਦੇ ਬਾਰੇ ਸ਼ਿਕਾਇਤ ਦਿੱਤੀ। ਪੁਲਿਸ ਨੇ ਕਾਰਵਾਈ ਕਰਦੇ ਹੋਏ ਇੱਕ ਔਰਤ ਅਤੇ ਉਸਦੇ ਪਤੀ ਨੂੰ ਗ੍ਰਿਫਤਾਰ ਕਰ ਲਿਆ। ਤਾਂ ਮਾਮਲਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਬਸੀ ਪਠਾਣਾ ਦੀ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇੱਕ ਔਰਤ ਨੇ ਬਲੈਕਮੇਲ ਕਰਨ ਦਾ ਇਹ ਨਵਾਂ ਤਰੀਕਾ ਲੱਭਿਆ। ਪਹਿਲਾਂ ਤਾਂ ਇੱਕ ਦੁਕਾਨ ਦੇ ਵਿੱਚ ਜਾ ਕੇ 25,000 ਰੁਪਏ ਦੇ ਕੱਪੜੇ ਖਰੀਦੇ, 5,000 ਰੁਪਏ ਦੇ ਕੇ ਉੱਥੇ ਕਹਿੰਦੀ ਕਿ ਉਸਦੀ ਸਿਹਤ ਖਰਾਬ ਹੈ, ਬਾਕੀ ਦੇ ਪੈਸੇ ਉਹ ਉਸਦੇ ਘਰ ਆ ਕੇ ਲੈ ਜਾਵੇ। ਜਦੋਂ ਦੁਕਾਨਦਾਰ ਉਸਦੇ ਘਰ ਪੈਸੇ ਲੈਣ ਦੇ ਲਈ ਗਿਆ ਤਾਂ ਉਸਨੇ ਚਾਲ ਚੱਲਦੇ ਹੋਏ ਆਪਣੇ ਪਤੀ ਨੂੰ ਨਾਲ ਰਲਾਇਆ ਅਤੇ ਦੋ ਹੋਰ ਦੋਸਤਾਂ ਦੇ ਨਾਲ ਪਤੀ ਦੇ ਮਿਲ ਕੇ ਉਸ ਦੁਕਾਨਦਾਰ ਦੇ ਕੱਪੜੇ ਖੁਲਵਾ ਲਏ। ਉਸਦੇ ਕੋਲੋਂ 2,00,000 ਰੁਪਏ ਦੀ ਮੰਗ ਕੀਤੀ ਗਈ, ਫੋਟੋਆਂ ਖਿੱਚੀਆਂ ਗਈਆਂ ਉਸਦੀਆਂ ਅਸ਼ਲੀਲ, ਅਤੇ ਜਦੋਂ ਦੁਕਾਨਦਾਰ ਦੇ ਵੱਲੋਂ ਪੈਸੇ ਨਾ ਦੇਣ ਦੇ ਲਈ ਕਿਹਾ ਜਾਂਦਾ ਤਾਂ ਉਸਨੂੰ ਧਮਕੀ ਦਿੱਤੀ ਜਾਂਦੀ ਕਿ ਜੇਕਰ ਉਸਨੇ ਪੈਸੇ ਨਹੀਂ ਦਿੱਤੇ ਤਾਂ ਉਸਦੀਆਂ ਇਹ ਤਸਵੀਰਾਂ ਇੰਟਰਨੈਟ ਦੇ ਉੱਤੇ ਪਾ ਦਿੱਤੀਆਂ ਜਾਣਗੀਆਂ। ਜਿਸ ਤੋਂ ਬਾਅਦ ਦੁਕਾਨਦਾਰ ਨੇ ਪੁਲਿਸ ਨੂੰ ਇਸਦੀ ਸ਼ਿਕਾਇਤ ਦਿੱਤੀ ਤਾਂ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕੀਤਾ ਅਤੇ ਜਦੋਂ ਸਖ਼ਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਦੋਵਾਂ ਨੇ ਆਪਣਾ ਜ਼ੁਲਮ ਵੀ ਕਬੂਲ ਕਰ ਲਿਆ। ਫਿਲਹਾਲ ਪੁਲਿਸ ਨੇ ਹੁਣ ਦੋਵਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ, ਜਦਕਿ ਦੋ ਹੋਰ ਲੋਕਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਮਾਮਲਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਤੋਂ ਸਾਹਮਣੇ ਆਇਆ ਹੈ। ਸਾਡੇ ਕੋਲ ਮਤਲਬ ਇਨਫੋਰਮੇਸ਼ਨ ਆਈ ਸੀ, ਸਾਡੇ ਕੋਲ ਕ੍ਰਿਸ਼ਨ ਚੰਦ ਪੁੱਤਰ ਖਜਾਨ ਚੰਦ ਵਾਸੀ ਬਲੇਵ ਨਗਰ ਮਰਿੰਡਾ ਜ਼ਿਲ੍ਹਾ ਰੂਪਨਗਰ, ਜਿਹੜਾ ਕਿ ਇੱਥੇ ਨਗਾਮੇ ਕੱਪੜੇ ਦੀ ਦੁਕਾਨ ਕਰਦਾ, ਅਤੇ ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਇੱਕ ਲੜਕੀ ਸੁਰਜੀ ਲੜਕੀ ਸੀ ਜਿਹੜੀ ਉਹਦੀ ਦੁਕਾਨ 'ਤੇ ਆਈ, ਕੱਪੜੇ ਲੈ ਕੇ ਗਈ ਸੀ, ਕੱਪੜੇ ਲਿਜਾ ਕੇ ਉਹਨੇ 25,000 ਦੇ ਕੱਪੜੇ ਲੈ ਕੇ ਗਈ ਸੀ, ਅਤੇ ਜਿਹਦੇ ਵਿੱਚ ਉਹ 5,000 ਰੁਪਏ ਦੇ ਗਈ ਸੀ, 20,000 ਰੁਪਏ ਉਹਨੂੰ ਦਿੱਤਾ ਨਹੀਂ ਸੀ। ਉਹਨੇ 2-3 ਵਾਰ ਲੜਕੀ ਨੇ ਆਪਣੇ ਘਰ ਬੁਲਾ ਲਿਆ ਸੀ ਕ੍ਰਿਸ਼ਨ ਚੰਦ ਨੂੰ ਵੀ ਤੁਸੀਂ ਵੀ ਮਰਿੰਡੇ ਦੇ ਰਹਿਣ ਵਾਲੇ ਹੋ, ਵੀ ਸਾਡਾ ਮਤਲਬ ਮੈਂ ਬਿਮਾਰ ਹਾਂ, ਮੇਰੇ ਤੋਂ ਜਾਂਦੇ ਜਾਂਦੇ ਪੈਸੇ ਫੜ ਲੈ ਜਾਓ। ਅਤੇ ਉਹ ਕ੍ਰਿਸ਼ਨ ਚੰਦ ਉਹਦੇ ਤੋਂ ਪੈਸੇ ਫੜਨ ਚਲਾ ਗਿਆ। ਪੈਸੇ ਜਦੋਂ ਫੜਨ ਗਿਆ ਉਹਨਾਂ ਨੇ ਉਸਦੀ ਲੜਕੀ ਨੇ ਅਤੇ ਲੜਕੇ ਦੇ ਘਰ ਵਾਲੇ ਨੇ, ਸੰਦੀਪ ਕੌਰ ਲੜਕੀ ਆ ਅਤੇ ਉਹਦਾ ਘਰ ਵਾਲਾ ਜਿਹੜੀ ਕਿ ਮਹੇਸ਼ਪੁਰੇ ਰਹਿਣ ਵਾਲੀ ਆ ਅਤੇ ਹਾਲ ਵਾਸੀ ਕਿਰਾਏਦਾਰ ਮਰਿੰਡਾ ਰਹਿੰਦੀ ਆ ਜੀ, ਅਤੇ ਜਿਹੜਾ ਉਹਦਾ ਘਰ ਵਾਲਾ ਹੈ ਸਰ, ਇਹਨਾਂ ਦੋਨਾਂ ਨੇ ਉਸ ਵਿਅਕਤੀ ਨੂੰ ਫੜ ਲਿਆ ਅਤੇ ਉਹਦੇ ਕੱਪੜੇ ਉਤਰਵਾ ਕੇ, ਦੋ ਵਿਅਕਤੀ ਇਹਨਾਂ ਦੇ ਨਾਲ ਹੋਰ ਸੀਗੇ ਜੀ, ਅਤੇ ਇਹਨਾਂ ਨੇ ਚਾਰਾਂ ਨੇ ਉਸ ਵਿਅਕਤੀ ਦੇ ਕੱਪੜੇ ਉਤਾਰ ਕੇ ਉਹਦੀਆਂ ਨਗਨ ਤਸਵੀਰਾਂ ਖਿੱਚ ਲਈਆਂ ਅਤੇ ਉਸਨੂੰ ਡਰਾ ਕੇ ਬਲੈਕਮੇਲ ਕਰਨ ਲੱਗ ਗਏ ਅਤੇ ਉਸ ਤੋਂ ਪੈਸਿਆਂ ਦੀ ਡਿਮਾਂਡ ਕਰਨ ਲੱਗ ਗਏ। ਉਹਦੇ ਤੋਂ 2,00,000 ਰੁਪਇਆ ਮੰਗਣ ਲੱਗ ਪਏ, ਕਹਿੰਦੇ ਨਹੀਂ ਤਾਂ ਅਸੀਂ ਤੇਰੀ ਇਹ ਵੀਡੀਓ ਬਣਾ ਕੇ ਨੈੱਟ 'ਤੇ ਪਾ ਦਾਂਗੇ,
ਨਹੀਂ ਤਾਂ ਸਾਨੂੰ 2 ਲੱਖ ਰੁਪਏ ਦੇ। ਜਿਸ ਦੇ ਰਿਗਾਰਡਿੰਗ ਉਹਨੇ ਸਾਨੂੰ ਸਟੇਟਮੈਂਟ ਲਗਾਈ, ਅਸੀਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 47 VT 2524 ਅੰਡਰ ਸੈਕਸ਼ਨ 342 342 383 386 387 IPC ਦਰਜ ਰਜਿਸਟਰ ਕੀਤਾ ਜੀ। ਰਜਿਸਟਰ ਕਰਕੇ ਅਸੀਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ, 2 ਦੋਸ਼ੀਆਂ ਨੂੰ, ਅਤੇ ਜਿਹੜੇ 2 ਦੋਸ਼ੀ ਨਾਮ ਨੂੰ ਦੋਸ਼ੀ ਸੀਗੇ ਉਹਨਾਂ ਦੇ ਵਿੱਚ ਉਹ ਅਸੀਂ ਐਜ਼ ਏ ਅਕਿਊਜ਼ ਨੋਮੀਨੇਟ ਕਰ ਲਏ। ਇੱਕ ਗੁਰਿੰਦਰ ਸਿੰਘ ਹੈਗਾ, ਉਹ ਬੜਵਾਲੇ ਪਿੰਡ ਦਾ ਹੈਗਾ ਸਾਡਾ ਇੱਥੇ, ਅਤੇ ਇੱਕ ਉਹਦੀ ਪਤਨੀ ਹੈਗੀ ਰੋਜ਼ੀ, ਉਹ ਬੇਸਿਕਲੀ ਮਰਿੰਡੇ ਦੀ ਹੈਗੀ ਆ, ਬਾਜੀਗਰ ਬਸਤੀ ਦੀ, ਅਤੇ ਉਹ ਇੱਥੇ ਇਹਦੇ ਨਾਲ ਇਹਨੇ ਲਵ ਮੈਰਿਜ ਕਰਵਾਈ ਹੋਈ ਆ, ਜਿਹੜਾ ਬਟਵਾਲੇ ਦਾ ਲੜਕਾ। ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ। ਸਾਡੇ ਕੋਲ ਇਹ ਜਿਹੜਾ ਹੈਗਾ ਲੜਕੀ ਸੰਦੀਪ ਕੌਰ ਅਤੇ ਇਸਦਾ ਪਤੀ ਜੀ ਸੁਰਜੀਤ ਸਿੰਘ ਜੀ, ਇਹ ਹਾਂਜੀ ਅਸੀਂ ਗ੍ਰਿਫਤਾਰ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ, ਜੋ ਸਾਡੇ ਕੋਲ ਪੁਲਿਸ ਰਿਮਾਂਡ 'ਤੇ ਨੇ ਜੀ। ਇਹ ਸਾਡੇ ਕੋਲ ਇਹਨਾਂ ਦਾ 4 ਦਿਨ ਦਾ ਰਿਮਾਂਡ ਹਾਸਲ ਹੋਇਆ ਜੀ। ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕਰ ਰਹੇ ਜੀ, ਪਾਰਟ ਆਫ ਇਨਵੈਸਟੀਗੇਸ਼ਨ, ਅਸੀਂ ਉਹ ਵੀ ਤੁਹਾਨੂੰ ਦੱਸ ਦਾਂਗੇ ਜੀ। 2 ਲੱਖ ਦੀ ਗੱਲ ਹੋਈ ਸੀ, ਉਹਨੇ ਦੇ ਦਿੱਤੇ ਸਿਸਟਮ? ਨਹੀਂ ਨਹੀਂ, ਉਹਨੇ ਨਾ ਜੀ 2 ਲੱਖ ਤੋਂ ਪਹਿਲਾਂ ਉਹਦੀ ਦੁਕਾਨ ਤੋਂ ਆ ਕੇ 10,000 ਰੁਪਏ ਇੱਕ ਵਾਰ ਲੈ ਕੇ ਗਏ ਨੇ, ਅਤੇ ਉਹ ਕਹਿੰਦੇ ਵੀ ਸਾਡੇ ਕੋਲੋਂ ਤੁਰੰਤ ਹੁਣੇ ਪੈਸੇ ਦੇ, ਉਹ ਕਹਿੰਦੇ ਮੇਰੇ ਅਕਾਊਂਟ 'ਚ ਪਏ ਨੇ, ਅਤੇ ਜਦੋਂ ਉਹਦੇ ਅਕਾਊਂਟ 'ਚੋਂ ਉਹ ਕਹਿੰਦੇ ਸਾਨੂੰ ਗੂਗਲ ਟ੍ਰਾਂਸਫਰ ਕਰ ਦੇ, ਉਹ ਗੂਗਲ ਟ੍ਰਾਂਸਫਰ ਕੀਤਾ, 2,000 ਤੋਂ ਵੱਧ ਨਹੀਂ ਹੋਏ, ਉਹ 2,000 ਰੁਪਇਆ ਗੂਗਲ ਟ੍ਰਾਂਸਫਰ ਕਰਤਾ, ਅਤੇ ਉਸ ਤੋਂ ਵੱਧ ਹੋਏ ਨਹੀਂ ਸੀ। ਉਹ ਕਹਿੰਦੇ ਵੀ ਮੈਂ ਤੁਹਾਡੇ ਅਕਾਊਂਟ 'ਚ ਪਾ ਦੂੰਗਾ ਜਾਂ ਮੈਂ ਤੁਹਾਨੂੰ, ਤੁਸੀਂ ਦੁਬਾਰਾ ਆ ਜਾਓ, ਮੈਂ ਤੁਹਾਨੂੰ ਦੁਬਾਰਾ ਦੇ ਦੂੰਗਾ। ਸਰ ਵੈਰੀਫਾਈ ਕਿਵੇਂ ਹੋਇਆ ਵੀ ਇਹ ਸ਼ਿਕਾਇਤ ਕਰਤਾ ਜੋ ਹੈ ਇਹ ਸੱਚ ਬੋਲ ਰਿਹਾ? ਕ੍ਰਿਸ਼ਨ ਚੰਦ ਉਹ ਸੀ ਜਿਹੜਾ, ਕੋਈ ਉਹਦਾ ਮੋਬਾਈਲ ਸੀਗਾ ਉਹਦੇ ਵਿੱਚੋਂ ਸਾਰਾ ਰਿਕਾਰਡ ਹੈ ਗਿਆ, ਅਤੇ ਜੋ ਉਹਨੇ ਸਾਨੂੰ ਸ਼ਿਕਾਇਤਕਰਤਾ ਨੇ ਮੋਬਾਈਲ ਪੇਸ਼ ਕੀਤਾ ਉਹਦੇ 'ਚ ਉਹਨਾਂ ਦੀਆਂ ਰਿਕਾਰਡਿੰਗਾਂ ਆਗੀਆਂ, ਉਹਨਾਂ ਨੇ ਐਡਮਿਟ ਕਰ ਲਿਆ, ਉਹਨਾਂ ਸਾਡੇ ਕੋਲ ਕਨਫੈਸ ਕੀਤਾ ਵੀ ਇਹ ਜਿਹੜੀਆਂ ਅਸੀਂ ਇਹਨੂੰ ਧਮਕੀਆਂ ਦਿੰਦੇ ਸੀ ਤੋਂ ਪੈਸੇ ਠੱਗਣਾ ਚਾਹੁੰਦੇ ਸੀਗੇ, ਉਹ ਕਹਿੰਦੇ ਅਸੀਂ ਆਪਣੇ ਫੋਨ ਤੋਂ ਇਹਨੂੰ ਕਾਲ ਰਿਕਾਰਡ ਕੀਤੀਆਂ, ਅਤੇ ਅਸੀਂ ਜਿਹੜਾ ਹੈਗਾ ਦੋਸ਼ੀ ਸੁਰਜੀਤ ਸਿੰਘ ਫੜਿਆ। ਸੁਰਜੀਤ ਸਿੰਘ ਦੇ ਮੋਬਾਈਲ ਤੋਂ ਇਹਦੇ ਫੋਨ 'ਤੇ ਜਿਹੜੀਆਂ ਸਾਨੂੰ ਰਿਕਾਰਡਿੰਗਾਂ ਪੇਸ਼ ਕੀਤੀਆਂ, ਇਹਦੇ ਫੋਨ 'ਤੇ ਕਾਲਾਂ ਕੀਤੀਆਂ ਗਈਆਂ ਸੀ।